ओडिसी बुकेज रॉय एंड निगम का पार्ट है बेटा। रॉय एंड निगम के जो लिटरेचर है कंपैरेटिवली लिटिल बिट इजियर है बाकी एज कंपेयर टू एम के पाल जी बुक है बेटा रिगरस है, इस करके थोड़ी जी थोड़ी इतनी समझने में आसानी होती है, इस करके मैं जो रॉय एंड निगम को लिटरेचर ज्यादा करवा दें। सो रॉय एंड निगम के जो लिटरेचर दिता हुआ है बेटा J1 J2 M1 M2 ये तो सारा ओवरव्यू देने का मतलब की है बेटा, तुम्हें पेपर के कितों भी कुछ भी पूछा जा सकता है। सो इस करके जो अपेंडिक्स है वो सारे सारे बुक्स के वक्रे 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 तरीके में दिए हुए हैं, एंड इस करके मैं तुम्हें सारा ओवरव्यू दे रहा हूँ, एटलीस्ट तुम्हें कोई ना कोई प्रॉब्लम जी हैगी है वो ये पूछ लैन, बिकॉज तुम्हारी सिलेबस रेकमेंडेड बुक है वो आ रहे रॉय एंड निगम है, दूसरी बुक तुम्हारे को एम के पॉल है, तीसरी हाईडी है, हाईडी भी जो है लिटरेचर ये अकॉर्डिंगली नहीं दिता हुआ है, एंगल मोमेंटम एडिशन वाला जो दिता हुआ है। सो जो मेन बुक्स जगह है वो रॉय एंड निगम है, एंड उस तो बाद एम के पॉल की बुक आती है। सो इस करके मैं तुम्हें दोनों ही लिटरेचर दस दिते हैं, जो इंटरनेट से अवेलेबल सी मैं तुम्हें वही स्प्रिंगर की बुक भेज दी है, जो एक्चुअल समझने वाली चीज है वो तुम्हें समझा दिता है। सो ता मोस्टली चीजा कवर हो जानी चाहिए बेटा, अगर फिर भी कोई डाउट रही है तो फिर मैं हैंडल कर लूंगा, मैंने तुम पूछ सकते जो मर्जी। सो अपने को जो स्टार्टिंग दिता हुआ है, अगर अपने को इंडिपेंडेंट एंगुलर मोमेंटम दिए हुए हैं दो एंगुलर मोमेंटम है, अगर उन्होंने आप कपल करने की गल करते हैं, मैं लास्ट टाइम भी दसिया सी आज भी रिपीट कर रहा है, तीसरा लेक्चर में लगातार कंटीन्यूअसली उसी चीज ऊपर दे रहे हैं। सो J1 J2 M1 M2 अगर अपने को इंडिपेंडेंटली दो एंगुलर मोमेंटम सिस्टम दे रहे हैं तो अपने को अगर उन्होंने कपल करने की गल करिए वी वाई टू आवर इफ वी वांट टू कपल टू एंगुलर मोमेंटा दैट इज J1 प्लस J2 देन वी नीड एंगुलर मोमेंटम कपलिंग स्कीम। तो उस केस विच अपने कोल की आता है जो एंगुलर मोमेंटम कपलिंग स्कीम नु कंबाइन करोगे तो उस केस दे विच अपने कोल क्लैप्स कॉर्ड नु कोएफिशिएंट्स आणगे। सो इन्हां ने जेड़ा के जदों मैनुअल कपलिंग कीती हुई है तो ओदे कोरस्पोंडिंग J1 एंड J2 आ जांदा है, X1 XY एंड Z कंपोनेंट्स भी दिते हुए हैं, एंड अल्टीमेटली तुहाडी कोल जेड़ी स्कीम है स्कीम दे कोरस्पोंडिंग तुहाडे को कुछ ना कुछ क्लैप्स कॉर्ड नु कोएफिशिएंट दिते हुए। सो J1 J2 नु कपल करन दे बाद अपने कोल की आएगा बेटा कैपिटल जे एंड कैपिटल एम आएगा। सो J1 J2 M1 M2 ਦੇ ਕੋਰਸਪੋਂਡਿੰਗ ਕੈਪੀਟਲ ਜੇ ਐਂਡ ਐਮ ਦੇ ਕੋਰਸਪੋਂਡਿੰਗ ਤੁਹਾਡੇ ਕੋਲ ਰਿਜ਼ਲਟ ਬਣਨਗੇ ਬੇਟਾ। ਸੋ ਇਹਦਾ ਤੁਹਾਡੇ ਕੋਲ ਲਿਟਰੇਚਰ ਦਿੱਤਾ ਹੋਇਆ ਤੋ ਚੀਜ਼ਾਂ ਉਹੀ ਹੈ ਲੇਕਿਨ ਥੋੜਾ ਜਿਹਾ ਡਿਫਰੈਂਟ ਫਲੇਵਰ ਹੋਏਗਾ ਜਿਹੜਾ ਕਿ ਇਹਨਾਂ ਨੇ ਹਰ ਇੱਕ ਬੰਦੇ ਨੇ ਆਪਣਾ ਆਪਣਾ ਲਿਟਰੇਚਰ ਪ੍ਰੋਵਾਈਡ ਕੀਤਾ ਹੋਇਆ। ਸੋ ਜਿਹੜੇ ਤੁਹਾਡੇ ਕੋਲ ਬਾਉਂਡਰੀ ਕੰਡੀਸ਼ਨ ਦਿੱਤੀਆਂ ਹੋਈਆਂ ਜਿਹੜੀ ਸੈਟੀਸਫਾਈ ਹੋਣੀ ਚਾਹੀਦੀ ਹੈ ਦੈਟ ਇਜ਼ M is equal to M1 plus M2 and J1 minus J2 to लेके अपने को J1 plus J2 तक capital J exist करना चाहिए, otherwise जो Clebsch quadrant coefficient है वो zero हो जाएगा, ठीक है जी। सो इस करके ये चीज जरूरी है तुम्हारे लिए, सो केयरफुल रहना है इस चीज लिए। उस तो बाद जो coefficient के बाद अपने को जो लिटरेचर दिता है ये होती है orthogonality की कंडीशन दिती हुई है बेटा, ऑर्थोगोनलिटी की कंडीशन तो बाद अपने कोल कितना कितने राका कोएफिशिएंट्स भी एक्सप्लेन किए हुए एक्सप्लिसिट एक्सप्रेशन जिहड़े है, अगर तुसीं न्यूमेरिकल सिमुलेशन वाले करदे हो जां उहदी एग्जैक्ट फॉर्मूलेशन फाइंड आउट करनी है तो उस केस दे विच ए वाले पावर फैक्टर यूज होंदे है, अगर एग्जैक्ट तुसीं नंबर आइडेंटिफाई करना है इत्थे आपां एग्जैक्ट नंबर आइडेंटिफाई मोस्टली नहीं करदे, आपां सिर्फ उहदे एक्सप्रेशन वगैरह ट्राइप करके देखदे हां कि कीहड़ी चीज कीहड़ी स्टेट किस तरह नाल रिलेटेड है, टोटल एंगुलर मोमेंटम जिहड़ा इंडिविजुअल एंगुलर मोमेंटम दे नाल किस तरह रिलेट कीता है। उस तो बाद अपने को राका कोएफिशिएंट आते हैं, राका कोएफिशिएंट की है बेटा 3 जे सिंपल्स को रिप्रेजेंट करने के लिए काम आता है, कि तीन एंगल मोमेंट है जिहड़े उन्होंने कपल करने की गल करते हैं J1 प्लस J2 प्लस J3 जिहड़े है उन्होंने भी अगर आप कपल करने की गल करिए तो अपने को दो स्कीम्स आती है, J1 2 आ सकती है मतलब कि आप पहले दो एंगल मोमेंट को कपल करिए उस तो बाद थर्ड कपल उसके विच किया जाए या हो सकता है सेकंड एंड थर्ड नूं कपल करने तो बाद उसके विच फर्स्ट नूं ऐड किया जाए, तो दो डिफरेंट स्कीम्स है, देयर आर बाय टू डिफरेंट स्कीम्स नेम्ड 1 2 एंड 2 3 स्कीम्स, एंड उसके कोरस्पोंडिंग अपने कोल की है अपन उन्होंने जिहड़े इंटरलिंक्ड करने की कोशिश करते हैं या उन्होंने अपन रिलेट करने की कोशिश करते हैं तो उस केस विच अपने को की आता है बेटा यूनिटरी ट्रांसफॉर्मेशन आती है जिसनों अपन राका कोएफिशिएंट के नाम नाल जानते हैं। सो राका कोएफिशिएंट इहदे विच दित्ते हुए है बेटा सिंपल सिंपल टर्म्स है लेकिन ਉਹਦੇ ਵਿੱਚ ਇਹਦੇ ਵਿੱਚ ਕੀ ਦਿੱਤਾ ਹੋਇਆ ਹੈ ਨਿਊਮੈਰੀਕਲ ਐਕਸਪ੍ਰੈਸ਼ਨ ਦਿੱਤਾ ਹੋਇਆ ਹੈ, ਨਿਊਮੈਰੀਕਲ ਐਕਸਪ੍ਰੈਸ਼ਨ ਆਪਾਂ ਜ਼ਿਆਦਾ ਜ਼ਰੂਰਤ ਨਹੀਂ ਹੈ, ਆਪਾਂ ਸਿਰਫ ਤੇ ਸਿਰਫ ਉਹਦੀ ਵੈਲਿਊਸ ਡਿਸਾਈਡ ਕਰਨੀ ਹੈ। ਸੋ ਇਹਦੇ ਵਿੱਚ ਵੈਲਿਊਸ ਵਗੈਰਾ ਲਿਖੇ ਹੋਈ ਹੈ ਬੇਟਾ, ਸਿਮੈਟਰੀ ਰਿਲੇਸ਼ਨ ਜਿਹੜੇ ਹੈ ਉਹ ਵੀ ਦਿੱਤੇ ਹੋਏ ਹੈ, ਡਬਲੀ ਕੋਐਫੀਸ਼ੀਐਂਟ ਇਹਨੇ ਮਿਕਾਲਣਾ ਅੱਗੇ ਦਿੱਤੇ ਹੋਣਗੇ ਫਿਰ ਨਿਊਮੈਰੀਕਲ ਐਕਸਪ੍ਰੈਸ਼ਨਸ ਦਿੱਤੇ ਹੋਏ, ਸੋ ਇਹਨਾਂ ਨੂੰ ਹੀ ਰਿਮੈਂਬਰ ਰੱਖਣਾ ਪੈਗਾ ਕਿਤੇ ਨਾ ਕਿਤੇ J1 J2 ਐਂਡ J3। ਸੋ ਦੀਸ ਆਰ 3 ਜੇ ਸਿੰਬਲਸ, ਉਹਦੇ ਕੋਰਸਪੋਂਡਿੰਗ 6 ਜੇ ਵੀ ਬਣੇਗਾ, ਇਹ 3 ਜੇ ਬਿਗਨਰ 3 ਜੇ ਸਿੰਬਲ ਹੈ, ਉਸ ਤੋਂ ਬਾਅਦ 6 ਜੇ ਸਿੰਬਲ ਵੀ ਬਣਦਾ ਹੈ ਬਿਕਾਜ਼ ਆਪਣੇ ਕੋਲ ਜਿਹੜੀ 6 ਜੇ ਸਿਮਟਰੀ ਹੈ ਇਟ ਇਜ਼ ਹਾਇਰ। ਸੋ ਕਪਲਿੰਗ ਆਫ 3 ਐਂਗਲ ਮੋਮੈਂਟਾ
J1, J2 and J3. So इन्हें अपनी कोल time देते sorry table देता होगा यार table देने से तो निकल values भी क्या देती होंगी अगर तुम्हारा J किन्ना है अगर उसके बाद M2 किन्ना है M1 किन्ना है वो भी corresponding अगर M2 की value zero होगी ultimately तो निकल जाएगा coefficient है किस तरह evolve होंगे तो सारे सारे एक कितने काम आते हैं जब तुझे किसी भी एग्रोमेटर में couple करते हो जहाँ अपने कुछ numerical code है तुम्हारे को numerical code दे भी जब तुम सीनर वैक्ट वैल्यूज में फीड करोगे तो अगर तुम्हारे को तुझे न्यूक्लियस की स्पिन देती हुई है वैलेंस न्यूक्लियो ने अगर पता है तो उसके कॉरेस्पॉन्डिंग कितने कितने एंगल मोमेंटम प्रोटोन का एंगल मोमेंटम एंड न्यूट्रॉन का एंगल मोमेंटम जो कपल होएगा कितने न्यूट्रॉन वैलेंस न्यूट्रॉन अपने को अवेलेबल है लास्ट ऑर्बिटल G9 हाफ ऑर्बिटल है उसके किस में ਉਹਦੇ ਵਿੱਚ ਆਪਣੇ ਕੋਲ ਕਿੰਨੇ ਨਿਊਕਲੀਅਰ ਅਵੇਲੇਬਲ ਹੈ ਉਹਦੇ ਕੋਰਸਪੋਂਡਿੰਗ ਆਪਣੇ ਕੋਲ ਕਿੰਨੇ ਐਂਗਲੋਮੈਂਟਾ ਕਪਲ ਹੋਣਗੇ ਜਾਂ ਨਹੀਂ ਹੋਣਗੇ ਉਹ ਸਾਰੇ ਦਾ ਸਾਰਾ ਫੰਡਾ ਆਪਾਂ ਨਿਊਮੈਰੀਕਲ ਕੋਡ ਦੇ ਵਿੱਚ ਫੀਡ ਕਰਦੇ ਹਾਂ ਜਿਸ ਵੇਲੇ ਨਿਊਮੈਰੀਕਲ ਕੋਡ ਦੇ ਵਿੱਚ ਰਿਜ਼ਲਟ ਫੀਡ ਕੀਤੇ ਜਾਂਦੇ ਆ ਐਂਡ ਐਂਡ ਆਫ ਦੀ ਡੇ ਆਪਣੇ ਕੋਲ ਨਿਊਕਲੀਅਰ ਲੈਵਲ ਦੀ ਸਪਿਨ ਆਏਗੀ ਐਂਡ ਉਹਦੇ ਕੋਰਸਪੋਂਡਿੰਗ ਆਪਣੇ ਕੋਲ એનર્ਜੀ ਲੈਵਲ ਆਏਗਾ ਐਂਡ ਉਹਦੀ ਪੈਰਿਟੀ ਆਏਗੀ ਅਲਟੀਮੇਟਲੀ ਆਪਾਂ ਨਿਊਕਲੀਅਰ ਫਿਜ਼ਿਕਸ ਦੇ ਵਿੱਚ ਹਮੇਸ਼ਾ ਹੀ એનર્ਜੀ ਲੈਵਲ ਉਹਦੀ ਸਪਿਨ ਐਂਡ ਪੈਰਿਟੀ ਫਾਈਂਡ ਆਊਟ ਕਰਦੇ ਆ ਐਂਡ ਉਸ ਤੋਂ ਬਾਅਦ ਉਹਦੀ ਐਕਸਾਈਟਡ ਸਟੇਟ ਫਾਈਂਡ ਆਊਟ ਕਰਨ ਦੀ ਗੱਲ ਕਰਦੇ ਆ ਕਿ ਅਲਟੀਮੇਟਲੀ ਇਹ ਨਿਊਕਲੀਅਸ ਬਿਹੇਵ ਕਿਸ ਤਰ੍ਹਾਂ ਕਰੇਗਾ ਇਹਦੀ એનર્ਜੀ ਲੈਵਲਸ ਕਿਸ ਤਰ੍ਹਾਂ ਦੀ ਹੋਣਗੇ ਸੋ ਐਂਡ ਆਫ ਦੀ ਡੇ ਆਪਾਂ ਸਿਰਫ ਤੇ ਸਿਰਫ ਮੋਸਟਲੀ એનર્ਜੀ ਲੈਵਲਸ ਐਂਡ ਉਹਦੀ ਸਪਿਨ ਪੈਰਿਟੀ ਡਿਸਾਈਡ ਕਰਨ ਦੀ ਗੱਲ ਕਰਦੇ ਆ ਅਗਰ ਆਪਣੇ ਕੋਲ એનર્ਜੀ ਲੈਵਲਸ ਐਂਡ ਸਪਿਨ ਪੈਰਿਟੀ ਅਗਰ ਐਗਜ਼ੈਕਟਲੀ ਆ ਜਾਂਦੀ ਹੈ ਤਾਂ ਆਪਣੇ ਕੋਲ ਕੀ ਆ ਜਾਏਗਾ ਨਿਊਕਲੀਅਸ ਦੀ ਸ਼ੇਪ ਆਪਾਂ ਨੂੰ ਪਤਾ ਲੱਗ ਜਾਂਦੀ ਹੈ ਬਿਕੋਜ਼ ਆਪਣੇ ਆਲਰੇਡੀ ਟਾਈਮਸ ਮੈਂ ਤੁਹਾਨੂੰ ਦੱਸਾਂਗਾ ਕਿ ਕਲੈਕਟਿਵ ਮਾਡਲ ਕੀ ਹੁੰਦਾ ਹੈ ਸੋ ਨਿਊਕਲੀਅਸ ਜਿਹੜਾ ਹੈ ਉਹ ਅਗਰ ਆਪਣੇ ਕੋਲ ਪਿਓਰ ਸਫੈਰੀਕਲ ਹੈ ਤਾਂ ਉਹਦੀ ਜਿਹੜੀ ਪ੍ਰੋਪਰਟੀਜ਼ ਆ ਉਹਦੇ ਐਕਸਾਈਟਡ ਸਟੇਟਸ ਜਿਹੜੀਆਂ ਉਹ ਵਾਈਬ੍ਰੇਸ਼ਨਲ ਹੋਣਗੀਆਂ ਬਿਕੋਜ਼ ਰੋਟੇਟ ਨਹੀਂ ਕਰ ਸਕਦਾ ਅਗਰ ਨਿਊਕਲੀਅਸ ਥੋੜਾ ਜਿਹਾ ਡਿਫਾਰਮ ਹੋਏਗਾ ਜਸਟ ਲਾਈਕ ਐਗ ਸ਼ੇਪ ਹੋਏਗਾ ਤਾਂ ਕੀ ਹੋਏਗਾ ਬੇਟਾ ਉਹਦੀ ਜਿਹੜੀ ਸਫੈਰੀਕਲ ਸਿਮੈਟਰੀ ਹੈ ਉਹ ਰਿਟੇਨ ਨਹੀਂ ਰਹੇਗੀ ਐਂਡ ਇਟ ਵਿਲ ਸਟਾਰਟ ਰਿਵੋਲਵਿੰਗ ਬਿਕੋਜ਼ ਉਹਨੇ ਐਂਗਲ ਮੋਮੈਂਟਮ ਕੰਜ਼ਰਵ ਵੀ ਕਰਨਾ ਹੈ ਇਸ ਕਰਕੇ ਕੀ ਹੋਏਗਾ ਜਿਹੜੇ ਉਹਦੇ એનર્ਜੀ ਲੈਵਲਸ ਹੋਣਗੇ ਉਹ ਰੋਟੇਸ਼ਨਲ એનર્ਜੀ ਲੈਵਲਸ ਹੋਣਗੇ ਨਾ ਕਿ ਵਾਈਬ੍ਰੇਸ਼ਨਲ એનર્ਜੀ ਲੈਵਲਸ ਸੋ ਸਾਰੀ ਵਾਈਬ੍ਰੇਸ਼ਨਲ એનર્ਜੀ ਲੈਵਲਸ ਐਂਡ ਰੋਟੇਸ਼ਨਲ એનર્ਜੀ ਲੈਵਲਸ ਦੋਨਾਂ ਵਿਚਕਾਰ ਫਰਕ ਹੋਏਗਾ ਐਂਡ ਤੁਸੀਂ એનર્ਜੀ ਲੈਵਲਸ ਦੀ ਸਕੀਮ ਤੋਂ ਤੁਸੀਂ ਦੱਸ ਸਕਦੇ ਹੋ ਕਿ એનર્ਜੀ ਲੈਵਲ ਜਿਹੜੀ ਹਾਇਰ ਐਕਸਾਈਟਡ ਸਟੇਟ ਕਿਸ ਤਰ੍ਹਾਂ ਬਣਨੀ ਹੈ ਐਂਡ ਉਹਨਾਂ ਵਿਚਕਾਰ ਜਿਹੜਾ ਡਿਕੇ ਹੋ ਰਿਹਾ ਕਿਸ ਤਰ੍ਹਾਂ ਹੋ ਰਿਹਾ ਉਹਦੀ ਕੋਰਸਪੋਂਡਿੰਗ ਤੁਸੀਂ ਨਿਊਕਲੀਅਸ ਦੀ ਸ਼ੇਪ ਨੂੰ ਡਿਸਾਈਡ ਕਰ ਸਕਦੇ ਹੋ ਅਗਰ ਨਿਊਕਲੀਅਸ ਦੀ ਸ਼ੇਪ ਪਤਾ ਲੱਗ ਗਈ ਤਾਂ ਤੁਸੀਂ ਇਹਦੀ ਦੱਸ ਸਕਦੇ ਹੋ ਕਿ ਨਿਊਕਲੀਅਸ ਦੀ ਜਿਹੜੀ ਸਟੇਬਿਲਿਟੀ ਕਿੰਨੀ ਕੁ ਲੈਵਲ ਦੀ ਹੈਗੀ ਹੈ ਕਿੰਨੇ ਪਰਸੈਂਟ ਸਟੇਬਲ ਹੈ ਕਿੰਨਾ ਕੁ ਨਹੀਂ ਹੈ ਜਾਂ ਉਹ ਕਿੰਨੇ ਕਿਹੜੇ ਡੀ ਬੀਟਾ ਡਿਕੇ ਅਗਰ ਕਰੇਗਾ ਨਿਊਟ੍ਰੋਨ ਕੈਪਚਰ ਕਰੇਗਾ ਜਾਂ ਫਿਰ ਹੋ ਸਕਦਾ ਪ੍ਰੋਟੋਨ ਡਿਕੇ ਕਰੇ ਜਾਂ ਹੋ ਸਕਦਾ ਰੇਡੀਓਐਕਟਿਵ ਬਣ ਜੇ ਜਾਂ ਰੇਡੀਓਐਕਟਿਵ ਨਾ ਹੋਵੇ ਉਹ ਸਾਰੇ ਸਾਰੇ ਫੰਡੇ ਆਪਾਂ ਡਿਸਾਈਡ ਕਰ ਸਕਦੇ ਫਰੋਮ ਦੀ ਨਿਊਕਲੀਅਰ ਸ਼ੇਪ ਸੋ ਨਿਊਕਲੀਅਸ ਰੇਡੀਅਸ ਕਿੰਨਾ ਹੋਏਗਾ ਨਿਊਕਲੀਅਸ ਦਾ ਮਾਸ ਕਿੰਨਾ ਹੋਏਗਾ ਬਾਡੀ એનર્ਜੀ ਕਿੰਨੀ ਹੋਏਗੀ ਇਹ ਸਾਰੇ ਦੀਆਂ ਸਾਰੀਆਂ ਟਰਮਸ ਇੱਕ ਦੂਸਰੇ ਨਾਲ ਇੰਟਰਲਿੰਕਡ ਹੈਗੀਆਂ ਸੋ ਇਹ ਸਾਰੇ ਦੇ ਸਾਰੇ ਕਨਸੈਪਟ ਉੱਥੇ ਹੀ ਕੰਮ ਆਉਂਦੇ ਆ ਅਗਰ ਤੁਸੀਂ ਪ੍ਰੋਪਰਲੀ ਨਿਊਕਲੀਅਰ ਫਿਜ਼ਿਕਸ ਪੜ੍ਹੋਗੇ ਤਾਂ ਤੁਹਾਨੂੰ ਕਾਫੀ ਸਾਰੇ ਇੰਟਰਸਟਿੰਗ ਫੈਕਟਸ ਲਗੇ ਨਜ਼ਰ ਆਣਗੇ ਅਪਾਰਟ ਫਰੋਮ ਥੀਸ ਨੰਬਰਸ ਠੀਕ ਹੈ ਨੰਬਰਸ ਤੋਂ ਇਲਾਵਾ ਵੀ ਨਿਊਕਲੀਅਰ ਫਿਜ਼ਿਕਸ ਦੇ ਵਿੱਚ ਬਹੁਤ ਕੁਝ ਹੈ ਤੋ ਨਿਊਕਲੀਅਰ ਫਿਜ਼ਿਕਸ ਦਾ ਇੱਕ ਥੰਬ ਰੂਲ ਹੈ ਬੇਟਾ ਜਦ ਤੱਕ ਤੁਸੀਂ ਕਰੋਗੇ ਨਹੀਂ ਤਾਂ ਤੁਹਾਨੂੰ ਪਤਾ ਨਹੀਂ ਲੱਗੇਗਾ ਐਂਡ ਜਦ ਤੁਸੀਂ ਕਰੋਗੇ ਤਾਂ ਤੁਹਾਨੂੰ ਇੰਟਰਸਟਿੰਗ ਵੀ ਲੱਗੇਗਾ ਐਂਡ ਇੰਟਰਸਟ ਇਹਦੇ ਵਿੱਚ ਹੋਰ ਵੱਧਦਾ ਰਹੇਗਾ ਸੋ ਥੀਸ ਆਰ ਇੰਟਰਸਟਿੰਗ ਥਿੰਗਸ ਅਗਰ ਤੁਸੀਂ ਕਰੋਗੇ ਤਾਂ ਅਗਰ ਤੁਸੀਂ ਸਿਰਫ ਅੱਖਾਂ ਫੇਰ ਕੇ ਕਿਤਾਬ ਹੀ ਪੜ੍ਹਨੀ ਹੈ ਫਿਰ ਤੁਸੀਂ ਨਿਊਕਲੀਅਰ ਫਿਜ਼ਿਕਸ ਨਹੀਂ ਪੜ੍ਹ ਸਕਦੇ ਠੀਕ ਹੈ ਜੀ ਸੋ ਰਾਕਾ ਕੋਫੀਸ਼ੀਐਂਟਸ ਆਪਾਂ ਦੇਖ ਚੁੱਕੇ ਹਾਂ ਬੇਟਾ ਰਾਕਾ ਕੋਫੀਸ਼ੀਐਂਟਸ ਇਹਨੇ ਕਿਸ ਤਰ੍ਹਾਂ ਲਿਖਿਆ ਹੋਇਆ 1 2 ਐਂਡ 2 3 ਸਕੀਮ ਨਹੀਂ ਲਿਖੀ ਹੋਈ ਇਹਨੇ K ਐਂਡ L ਐਂਡ L K ਐਂਡ L ਦੀ ਫਾਰਮ ਦੇ ਵਿੱਚ ਲਿਖਿਆ ਹੋਇਆ ਹੈ ਕਿ K ਪ੍ਰਾਈਮ L ਪ੍ਰਾਈਮ ਐਂਡ K ਇਨਟੂ L ਲਿਖਿਆ ਹੋਇਆ ਸੋ ਰਾਕਾ ਕੋਫੀਸ਼ੀਐਂਟਸ ਕੀ ਹੈ ਬੇਟਾ ਟੂ ਡਿਫਰੈਂਟ ਕਪਲਿੰਗ ਸਕੀਮਸ ਨੂੰ ਇੰਟਰਲਿੰਕ ਕਰਨ ਦੇ ਲਈ ਆਪਣੇ ਕੋਲ ਜਿਹੜਾ ਜੈਨੇਟਰੀ ਟ੍ਰਾਂਸਫਰਮੇਸ਼ਨ ਆਉਂਦੀ ਹੈ ਉਹਨੂੰ ਰਿਪਰੈਜ਼ੈਂਟ ਕਰਨ ਦਾ ਤਰੀਕਾ ਹੈ ਠੀਕ ਹੈ ਜੀ ਸੋ ਸਿਰਫ ਤੇ ਸਿਰਫ ਇਹਦੇ ਸਿੰਬਲਸ ਲਿਖੇ ਹੋਏ ਆ ਜਿਹੜੇ ਕਿ ਤੁਸੀਂ ਰਿਪਰੈਜ਼ੈਂਟ ਕਰਨੇ ਇਹ ਸਾਰੇ ਦੇ ਸਾਰੇ ਸਿੰਬਲ ਕੈਟਾਗਰੀ ਸਿੰਬਲ ਆਈ ਹੋਪ ਤੁਸੀਂ ਮੈਂ ਕੁਆਂਟਮ ਮਕੈਨਿਕਸ ਦੇ ਵਿੱਚ ਪ੍ਰੋਪਰਲੀ ਇਹਨਾਂ ਨੂੰ ਯੂ ਡਰਾਈਵ ਕੀਤਾ ਹੋਏਗਾ ਇਸ ਕਰਕੇ ਮੇਰੇ ਦੇ ਵਿੱਚ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਂਦਾ ਅਗਰ ਫਿਰ ਵੀ ਕਿਤੇ ਨਾ ਕਿਤੇ ਕੁਆਂਟਮ ਮਕੈਨਿਕਲੀ ਤੁਹਾਨੂੰ ਨਹੀਂ ਸਮਝ ਲੱਗਾ ਜਾਂ ਇਹਦੇ ਵਿੱਚ ਕੈਟਾਗਰੀ ਨੋਟੇਸ਼ਨ ਦੇ ਵਿੱਚ ਤੁਹਾਨੂੰ ਪ੍ਰੋਬਲਮ ਆਉਂਦੀ ਪਈ ਹੈ ਤਾਂ ਆਪਾਂ ਇਹ ਚੀਜ਼ਾਂ ਹੈਂਡਲ ਕਰ ਸਕਦੇ ਹਾਂ ਲੇਕਿਨ ਮੈਂ ਮੋਸਟਲੀ ਜਿਹੜੀ ਚੀਜ਼ਾਂ ਹੈ ਉਹ ਵੇਵ ਫੰਕਸ਼ਨ ਟਰਮਸ ਦੇ ਵਿੱਚ ਐਨ ਐਲ ਐਮ ਐਮ ਦੇ ਕੇਸ ਵਿੱਚ J1 J2 ਦੇ ਕੇਸ ਵਿੱਚ ਜਿਹੜੀ ਹੈ ਟਰਮਸ ਹੈ ਉਹ ਸਾਈ ਦੀ ਫਾਰਮ ਦੇ ਵਿੱਚ ਤੁਹਾਨੂੰ ਜ਼ਿਆਦਾ ਬੈਟਰ ਤਰੀਕੇ ਨਾਲ ਸਮਝਾਈਆਂ ਐਸ ਕੰਪੇਅਰ ਟੂ ਥੀਸ ਕੈਟਾਗਰੀ ਨੋਟੇਸ਼ਨਸ ਅਦਰਵਾਈਜ਼ ਕੀ ਹੈ ਤੁਸੀਂ ਇੱਥੇ ਕਨਫਿਊਜ਼ ਹੋਣੇ ਮੋਸਟ ਆਫ ਦੀ ਟਾਈਮ ਠੀਕ ਹੈ ਜੀ ਸੋ ਇਹ ਤੁਹਾਡੇ ਕੋਲ ਬਿਗਨਰ ਸਿੰਬਲਸ ਹੈ ਬਿਗਨਰ ਸਿੰਬਲ ਮੈਂ ਇੱਥੋਂ ਲਏ ਹੋਏ ਆ ਬੇਟਾ ਬਿਗਨਰ ਸਿੰਬਲ ਤੁਹਾਡੇ ਕੋਲ ਡੈਲਟਾ ਫਾਰਮ ਦੇ ਵਿੱਚ ਆਉਂਦੇ ਆ ਇਹ ਚ ਆਪਣੇ ਮੇਰੀ ਜਿਹੜੇ ਮੈਨੂੰ ਨੋਟਸ ਪ੍ਰੋਵਾਈਡ ਕੀਤੇ ਆ ਉਹਦੇ ਵਿੱਚ ਇਹ ਬੈਟਰ ਫਾਰਮ ਦੇ ਵਿੱਚ ਲਿਖੇ ਹੋਏ ਫਰੋਮ ਦੀ ਰਾਕਾ ਰੋਟੇਸ਼ਨ ਵੀ ਡਿਨੋਟ ਦੀ ਐਂਗਲ ਮੋਮੈਂਟਾ ਜਿਹੜੇ ਬਿਗਨਰ ਸਿੰਬਲ ਹੈ ਐਂਗਲ ਮੋਮੈਂਟਾ ਇਸ ਫਾਰਮ ਦੇ ਵਿੱਚ ਲਿਖਿਆ ਜਾਂਦਾ ਹੈ JK JL ਇਹਨਾਂ ਦੋਨਾਂ ਨੂੰ ਕਪਲ ਕਰਕੇ ਜਿਹੜਾ ਫਾਈਨਲ ਬਣੇਗਾ ਐਂਡ ਉਹਦੇ ਵਿੱਚ ਜਿਹੜਾ ਲਾਸਟ ਵਾਲਾ ਪਾਰਟ ਵਾਲਾ ਹੈ ਜਿਹੜਾ ਜਿਸ ਤਰ੍ਹਾਂ 1 2 ਨੂੰ ਕਪਲ ਕਰਕੇ 1 2 ਬਣਿਆ ਐਂਡ ਉਸ ਤੋਂ ਬਾਅਦ ਜੇ ਉਹਦੇ ਵਿੱਚ ਅਗਰ J3 ਐਡ ਕਰੋਗੇ ਤਾਂ ਟੋਟਲ ਬਣੇਗਾ ਤਾਂ ਉਹਦੀ ਕੋਰਸਪੋਂਡਿੰਗ ਆਪਣੇ ਕੋਲ J ਐਂਡ M E ਐਂਡ F ਜਿਹੜਾ J ਐਂਡ M ਨੂੰ ਕੋਰਸਪੋਂਡ ਕਰੇਗਾ ਐਂਡ ਉਸ ਦੀ ਕੋਰਸਪੋਂਡਿੰਗ ਆਪਣੇ ਕੋਲ ਸਿੰਬਲ ਲਿਖਿਆ ਹੋਵੇਗਾ ਸੋ ਇਹ ਆਪਣੇ ਜਿਹੜੇ ਬਿਗਨਰ ਸਿੰਬਲਸ ਹੈ ਮੈਂ ਪ੍ਰੋਪਰਲੀ ਬੁੱਕ ਦੇ ਵਿੱਚ ਲਿਖੇ ਹੋਏ ਆ ਜਿਹੜੇ ਹੈਂਡ ਰਿਟਨ ਨੋਟਸ ਆ ਦੇ ਪ੍ਰੋਪਰਲੀ ਦਿੱਤੇ ਹੋਏ ਜਿਹੜੇ ਡੈਲਟਾ ਹੈ ਡੈਲਟਾ ਤੁਹਾਡੇ ਕੋਫੀਸ਼ੀਐਂਟਸ ਆ ਜਾਣਗੇ ਸੋ ਡੈਲਟਾ
ਠੀਕ ਹੈ ਜੀ। ਸੋ ਡੈਲਟਾ ਕੋਐਫੀਸ਼ੀਐਂਟ ਜਿਹੜੇ ਆ ਉਹ ਵੀ ਤੁਹਾਨੂੰ ਲਿਖੇ ਹੋਏ ਆ। ਸੋ ਟ੍ਰਾਇੰਗੂਲਰ ਕੰਡੀਸ਼ਨ ਜਿਹੜੀ ਹੈ ਉਹ ਵੀ ਮੈਂ ਤੁਹਾਨੂੰ ਦਿਖਾਈ ਹੋਈ ਹੈ। ਟ੍ਰਾਇੰਗੂਲਰ ਕੰਡੀਸ਼ਨ ਕਿਸ ਤਰ੍ਹਾਂ ਦੀ ਹੋਏਗੀ, ਤੁਹਾਡੇ ਕੋਲ ਵਰਟਸਿਸ ਬਣਨਗੇ ਜਾਂ ਨੋਡਸ ਬਣਨਗੇ ਜਿਹਨੂੰ ਤੁਸੀਂ ਕਹਿੰਦੇ ਹੋ, ਨੋਡਸ ਦੇ ਕੋਰਸਪੋਂਡਿੰਗ ਤੁਹਾਡੇ ਕੋਲ ਵੇਰੀਅਸ ਵੇਰੀਅਸ ਫੈਕਟਰਸ ਆਣਗੇ। ਸੋ ਜ਼ਿਆਦਾ ਡਿਟੇਲ ਨਹੀਂ ਕਰਨੀ, ਸਿਰਫ ਤੇ ਸਿਰਫ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਵਿਗਨਰ ਸਿੰਬਲਸ ਕੀ ਹੈ, ਰਾਕਾ ਸਿੰਬਲਸ ਕੀ ਹੈ, ਉਸ ਤੋਂ ਬਾਅਦ 3G ਸਿੰਬਲਸ ਦਾ ਮੀਨਿੰਗ ਕੀ ਹੈ, ਫਿਜ਼ੀਕਲ ਸਿਗਨੀਫਿਕੈਂਸ ਕੀ ਹੈ, 6 ਸਿੰਬਲ ਕੀ ਹੁੰਦੇ ਹੈ, ਐਂਡ ਉਸ ਤੋਂ ਬਾਅਦ 9G ਸਿੰਬਲਸ ਕੀ ਹੁੰਦੇ ਹੈ, ਐਂਡ ਤੁਹਾਡੇ ਕੋਲ ਬੇਸਿਕ ਬੇਸਿਕ ਜਿਹੜੀਆਂ ਪ੍ਰੋਪਰਟੀਜ਼ ਹੈ, ਅਗਰ ਪ੍ਰੋਪਰਟੀਜ਼ ਆਫ ਸਿਮੈਟਰੀਜ਼ ਹੈ, ਅਗਰ ਦੋ ਕਾਲਮ ਐਕਸਚੇਂਜ ਕਰਦੀ ਹੈ ਤਾਂ ਪੋਜ਼ਿਟਿਵ ਸਾਈਨ ਆਏਗਾ, ਮਤਲਬ ਕਿ ਚਾਹੇ ਚੇਂਜ ਨਹੀਂ ਹੋਏਗਾ, ਅਗਰ ਆਡ ਪਰਮੂਟੇਸ਼ਨਸ ਕਰੋਗੇ ਤਾਂ ਪ੍ਰੋਬਲਮ ਆਏਗੀ। ਸੋ ਇਹਦੇ ਵਿੱਚ ਬਿਗਨਰ ਸਿੰਬਲ ਦਾ 6 ਸਿੰਬਲ ਲਿਖੇ ਹੋਏ ਆ, ਕਪਲਿੰਗ ਸਕੀਮਸ ਬਣਾਈਆਂ ਗਈਆਂ। ਸੋ ਰੋਟੇਸ਼ਨ ਮੈਟ੍ਰਿਕਸ ਬੇਟਾ ਤੁਹਾਡੇ ਸੈਕੰਡ ਯੂਨਿਟ ਦਾ ਪਾਰਟ ਹੈ। ਰੋਟੇਸ਼ਨ ਮੈਟ੍ਰਿਕਸ ਮੈਂ ਜਿਹਦੀ ਅੱਜ ਤਾਂ ਡਿਸਕਸ ਨਹੀਂ ਕਰਾਂਗਾ ਜਦ ਤੱਕ ਤੁਹਾਡਾ ਸ਼ੈਲ ਮਾਡਲ ਕੰਪਲੀਟ ਨਹੀਂ ਹੁੰਦਾ। ਰੋਟੇਸ਼ਨ ਮੈਟ੍ਰਿਕਸ ਅਗਲੇ ਚੈਪਟਰ ਦਾ ਪਾਰਟ ਹੈ, ਕਪਲਿੰਗ ਮਾਡਲ ਤੋਂ ਬਾਅਦ ਆਏਗਾ ਬੇਟਾ। ਸੋ ਰੋਟੇਸ਼ਨ ਮੈਟ੍ਰਿਕਸ ਦਾ ਮੈਟ੍ਰਿਕਸ ਦਾ ਪਾਰਟ, ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ। ਸੋ ਫਿਲਹਾਲ ਦੀ ਕੜੀ ਇਹਦੇ ਵਿੱਚ ਕੀ ਹੈ, ਬਿਗਨਰ ਰਿਕਾਰਡ ਥਿਊਰਮ ਹੈ। ਇਹਨੇ ਕਾਫੀ ਕੁਝ ਲਿਟਰੇਚਰ ਦਿੱਤਾ ਹੋਇਆ, ਆਪਾਂ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਵਾਂਗੇ। ਸੋ ਐਲ ਐਸ ਕਪਲਿੰਗ ਸਕੀਮ ਜਿਹੜੀ ਹੈ, ਜਦੋਂ ਆਪਾਂ ਜੇ ਜੇ ਕਪਲਿੰਗ ਸਕੀਮ ਦੇ ਵਿੱਚ ਟ੍ਰਾਂਸਫਾਰਮ ਕਰਦੇ ਹਾਂ ਹੈਵੀ ਨਿਊਕਲੀਅਸ ਜਾਂ ਲਾਈਟ ਨਿਊਕਲੀਅਸ ਕੇਸ ਵਿੱਚ, ਤਾਂ ਉਸ ਕੇਸ ਦੇ ਵਿੱਚ ਆਪਣੇ ਕੋਲ ਕੀ ਆਏਗਾ, 9G ਸਿੰਬਲ ਇਨਵੋਲਵ ਹੋਣਗੇ ਹੋਣਗੇ। ਸੋ ਜਦੋਂ ਆਪਾਂ ਐਲ ਐਸ ਐਂਡ ਜੇ ਜੇ ਕਪਲਿੰਗ ਹਾਈਪਰਫਾਈਸ ਪਲੇਟਿੰਗ ਦੀ ਕੋਰਸਪੋਂਡਿੰਗ ਕਿਤੇ ਨਾ ਕਿਤੇ ਤੁਸੀਂ ਸ਼ਾਇਦ ਐਟੋਮਿਕ ਫਿਜ਼ਿਕਸ ਦੇ ਵਿੱਚ ਪੜ੍ਹਿਆ ਹੋਏਗਾ। ਸੋ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨੋਲੋਜੀ ਲੈ ਕੇ ਨਿਊਕਲੀਅਰ ਫਿਜ਼ਿਕਸ ਦੇ ਕੁਐਸਚਨ ਵੀ ਸੋਲਵ ਕਰ ਸਕਦੇ ਹਾਂ। ਸੋ ਸੈਂਟਰ ਪੋਟੈਂਸ਼ੀਅਲ ਕੀ ਹੈ, ਇਹਦੇ ਵਿੱਚ ਦਿੱਤਾ ਹੋਇਆ ਬੇਟਾ। ਸੋ ਸਕੈਟਰਿੰਗ ਮੈਟ੍ਰਿਸਿਸ ਹੈ, ਸਕੈਟਰਿੰਗ ਮੈਟ੍ਰਿਸਿਸ ਅਜੇ ਤੁਹਾਡੇ ਕੰਮ ਦੀਆਂ ਨਹੀਂ ਹੈ, ਉਹ ਲੇਟਰ ਸਟੇਜ ਵਿੱਚ ਆ ਸਕਦਾ ਹੈ। ਕੂਲਮ ਫੀਲਡ ਹੈ, ਉਸ ਤੋਂ ਬਾਅਦ ਇਹਦੇ ਵਿੱਚ ਜ਼ਿਆਦਾ ਡਿਟੇਲ ਨਹੀਂ ਦਿੱਤੀ ਹੋਈ ਬੇਟਾ, ਸਿੰਪਲ ਸਿੰਪਲ ਟਰਮਸ ਦਿੱਤੀਆਂ ਹੋਈਆਂ, ਲੇਕਿਨ ਅਗਰ ਪ੍ਰੋਪਰਲੀ ਕਰਨਾ ਹੋਵੇ ਤਾਂ ਜਿਹੜੇ ਨੋਟਸ ਦਿੱਤੇ ਹੋਏ ਉਹ ਸਫੀਸ਼ੈਂਟ ਹੈ ਬੇਟਾ। ਅੱਜ ਮੈਂ ਨੋਟਸ ਪੇਪਰ ਤੁਹਾਡੇ ਜਿਹੜੇ ਕੁਐਸਚਨ ਪੇਪਰਸ ਲਿਆਉਣੇ ਭੁੱਲ ਗਿਆ, ਮੇਰੇ ਕੋਲ ਪਏ ਹੋਏ ਇੱਕ ਦੋ, ਮਤਲਬ ਨੈਕਸਟ ਟਾਈਮ ਮੈਂ ਤੁਹਾਨੂੰ ਲਿਆ ਕੇ ਜ਼ਰੂਰ ਦਿਖਾਊਂਗਾ। ਉਸ ਤੋਂ ਬਾਅਦ ਬੇਟਾ ਰਾਏ ਐਂਡ ਨਿਗਮ ਦੀ ਜਗ੍ਹਾ ਮੈਂ ਤੁਹਾਨੂੰ ਇੱਕ ਐਮ ਕੇ ਪੌਲ ਦੇ ਦਿਖਾਉਣਾ ਚਾਹੁੰਦਾ। ਆਈ ਹੋਪ ਆਈ ਕੈਨ ਆਈਡੈਂਟੀਫਾਈ ਦੈਟ।